So students, in our last class, we have already discussed about the expenditure, incomes, as well as other important things about profit and loss account, trading account. What is trading account and what is profit and loss account? And now we will I think I have given you the work, 2 or 3 questions for your test. So, okay, in our last class, we have discussed about the topics, how to prepare a trading account or how to prepare a profit and loss account. So in today's class, we will prepare both trading account as well as profit and loss account. Okay, let's start our class. If you have any query about the questions or any type of other thing, you can ask me at the end of the class. So this is the question. Here we have illustration number 6. From the following balances obtained from the few accounts of Mr. H. Balram, prepare the trading and profit and loss account. Okay, so इन्होंने बच्चे सानू कह रखे हैं कि trading and profit and loss account जरा तुसी prepare करना है. So पानू prepare करन दिली की करांगे? Stock चाहिदा सानू. Stock सानू कहाँ दिली चाहिदा? Trading account दिली. Purchase भी सानू trading account दिली चाहिदी है. Sales भी trading account दिली चाहिदी है. 1 minute बेटा. Okay, beta, let me clear you. हाँ जी, देखो बेटा अपन, मैं तुहानू पहला भी दस्सिया सी कि अपन 2 parts दे विच डिवाइड करते हुंदे आ अपने सारे जो भी गिवन आइटम्स हुंदियां ने उन्हां नू करन दे लई. ठीक है, फर्स्ट पार्ट इज डायरेक्ट एक्सपेंसेस. डायरेक्ट एक्सपेंसेस. सेकंड इज इनडायरेक्ट एक्सपेंसेस. ठीक है जी, इनडायरेक्ट एक्सपेंस आई ई. मैं इस नाम ना इन्हें बुलाऊंगी आई ई. ठीक है जी, इनडायरेक्ट एक्सपेंसेस. ओके, ऑलराइट. सो डायरेक्ट एक्सपेंसेस ने जड़े बेटा यह करते हैं रिलेट अपने ट्रेडिंग अकाउंट के नाल. इनडायरेक्ट एक्सपेंसेस ने जड़े वह किहदे नाल रिलेट होंगे? प्रॉफिट एंड लॉस अकाउंट के नाल. सो बेटा जो भी थोनों इन्ना क डिफरेंस पता लग गया, ठीक है, तो थोड़े क्वेश्चन करने बिल्कुल सौखे हो जाएंगे. ठीक है जी, हुण ए स्टॉक की है जी? स्टॉक डायरेक्ट एक्सपेंस है. ठीक है, परचेज ऑफ द ईयर ये भी डायरेक्ट एक्सपेंस है. सेल की नेगियां ये भी ਇਹ ਡਾਇਰੈਕਟ ਇਨਕਮ ਹੈ ਆਪਣੀ. ਠੀਕ ਹੈ, ਡਾਇਰੈਕਟ ਇਨਕਮ ਤੇ ਐਕਸਪੈਂਸ ਮੰਨ ਕੇ ਚੱਲਦੇ ਹੁੰਦੇ ਆਪਾਂ. ਪਰਚੇਜ਼ ਐਕਸਪੈਂਸਿਸ, ਸੋ ਜਿਹੜੇ ਪਰਚੇਜ਼ ਦੇ ਉੱਪਰ ਐਕਸਪੈਂਸਿਸ ਹੋਏ ਨੇ ਇਹ ਕੀ ਨੇ? ਇਹ ਵੀ ਆਪਣੇ ਡਾਇਰੈਕਟ ਐਕਸਪੈਂਸਿਸ ਨੇ. ਠੀਕ ਹੈ, ਹੁਣ ਸੈਲਰੀ ਵੇਜਿਸ ਇਹ ਡਾਇਰੈਕਟ ਨਹੀਂ ਹੈਗੀ, ਇਹ ਇਨਡਾਇਰੈਕਟ ਨੇ. ਕੀ ਨੇ ਇਹ? ਇਨਡਾਇਰੈਕਟ ਨੇਗੇ. ਐਡਵਰਟੀਜ਼ਮੈਂਟ ਵੀ ਇਨਡਾਇਰੈਕਟ ਹੈ, ਬੈਡ ਡੈਟਸ ਵੀ ਇਨਡਾਇਰੈਕਟ ਨੇਗੇ, ਰੈਂਟ ਵੀ ਇਨਡਾਇਰੈਕਟ ਹੈ, ਇਹ ਹੈਗਾ ਇਹ ਵੀ ਡਿਸਕਾਊਂਟ ਅਲਾਊਡ ਵੀ ਇਨਡਾਇਰੈਕਟ ਹੈ, ਕਮਿਸ਼ਨ ਪੇਡ ਵੀ ਇਨਡਾਇਰੈਕਟ ਹੈ, ਔਰ ਸੇਲ ਐਕਸਪੈਂਸਿਸ ਵੀ ਸਾਡੇ ਇਨਡਾਇਰੈਕਟ ਨੇ, ਤੇ ਰਿਪੇਅਰ ਵੀ ਕੀ ਹੈ? ਇਨਡਾਇਰੈਕਟ ਹੈ. ਕਲੀਅਰ ਹੈ ਬੱਚੇ? ਸੋ ਆਪਾਂ ਹੁਣ ਕੀ ਕਰਾਂਗੇ, ਇੱਥੇ ਸਾਨੂੰ ਆਪਾਂ ਬਣਾਉਣਾ. ਦੇਖੋ ਸਭ ਤੋਂ ਪਹਿਲਾਂ ਲਾਸਟ ਤੇ ਬੇਟਾ ਆਪਾਂ ਨੂੰ ਦੇ ਰੱਖਿਆ ਕਲੋਜ਼ਿੰਗ ਸਟਾਕ ਐਟ ਦਾ ਐਂਡ. ਇਹ ਦੇਖਣਾ ਨਹੀਂ ਭੁੱਲਣਾ, ਹਮੇਸ਼ਾ ਯਾਦ ਰੱਖਣਾ. ਜਦੋਂ ਵੀ ਬੇਟਾ ਕੁਐਸਚਨ ਸਟਾਰਟ ਕਰਾਂਗੇ ਆਪਾਂ ਲਿਖਾਂਗੇ ਬੁੱਕਸ ਆਫ, ਅਗਰ ਕਿਸੇ ਪਰਸਨ ਦਾ ਨੇਮ ਹੈ ਉਹ ਲਿਖ ਕੇ, ਫਿਰ ਟ੍ਰੇਡਿੰਗ ਅਕਾਊਂਟ ਫੋਰ ਦਾ ਈਅਰ, ਟ੍ਰੇਡਿੰਗ ਐਂਡ ਪ੍ਰੋਫਿਟ ਅਕਾਊਂਟ ਲੋਸ ਅਕਾਊਂਟ ਲਿਖਣਾ ਸੀਗਾ ਇੱਥੇ, ਹੈ ਨਾ, ਫੋਰ ਦਾ ਈਅਰ ਐਂਡ 31st March 2017. ਓਕੇ ਬੱਚੇ, ਸੋ ਸਭ ਤੋਂ ਪਹਿਲਾਂ ਆਪਾਂ ਕੁਐਸਚਨ ਦੇ ਵਿੱਚ ਕੀ ਕਰਾਂਗੇ? ਓਪਨਿੰਗ ਸਟਾਕ ਜੇ ਹੈਗਾ ਉਹਨੂੰ ਪਾ ਦਿਓ, ਕੋਈ ਪਰਚੇਜ਼ ਹੋਈ ਹੈ ਉਹ ਵੀ ਆ ਜਾਏਗੀ, ਪਰਚੇਜ਼ ਐਕਸਪੈਂਸਿਸ ਨੇ ਜਿਹੜੇ ਉਹ ਵੀ ਕੀ ਕਰਾਂਗੇ ਆਪਾਂ ਇੱਥੇ ਨੋਟ ਕਰ ਦਾਂਗੇ. ਠੀਕ ਹੈ, ਠੀਕ ਹੈ ਜੀ. ਨੈਕਸਟ ਹੈਗੀਆਂ ਨੇ ਸਾਡੀਆਂ ਸੇਲਸ. ਸੇਲ ਸਾਡੀ ਕੀ ਹੁੰਦੀ ਹੈ? ਰੈਵਨਿਊ ਹੁੰਦੀ ਹੈ ਜਾਂ ਇਨਕਮ ਹੁੰਦੀ ਹੈ, ਇਹ ਵੀ ਟ੍ਰੇਡਿੰਗ ਅਕਾਊਂਟ ਦਾ ਪਾਰਟ ਹੈ. ਠੀਕ ਹੈ, ਜਿਵੇਂ ਬੇਟਾ ਇੱਕ ਮੈਂ ਸਿੰਪਲ ਜਿਹੀ ਐਗਜ਼ਾਮਪਲ ਦਿੰਦੀ ਹਾਂ ਤੁਹਾਨੂੰ.
मान लो अपनी फैमिली दे विच कोई मैरिज है ना, आपां कह दिंदे आ कि 1,00,000 रुपया खर्चा आ गया, ठीक है, 1,00,000 रुपया खर्चा किवें आया, तो सानू पहला पता हुंदा ना कि आपां ने इन्नी क आपां मोटे मोटे चीजां दा हिसाब ला लैने हुंदे आ कि जिद्दां आपां कह दिए मेन मेन चीजां नूं रख लिया, ठीक है, उहदे तों आपां ने गैस लगा लिया कि इन्नी अमाउंट है जिहड़ी ਉਹ ਖਰਚਾ ਹੋਗੀ। ਇਸੇ ਤਰੀਕੇ ਨਾਲ ਬੇਟਾ ਜਿਹੜਾ ਹੁਣ ਆਪਾਂ ਟ੍ਰੇਡਿੰਗ ਅਕਾਊਂਟ ਬਣਾਉਂਦੇ ਹਾਂ, ਇਹ ਵੀ ਇੱਕ ਮੋਟਾ ਮੋਟਾ ਹਿਸਾਬ ਹੁੰਦਾ ਕਿ ਇਹਨਾਂ ਦਾ ਐਕਸਪੈਂਸਿਸ ਦਾ ਕੀ ਕਰਦੇ ਹੁੰਦੇ ਹਾਂ ਆਪਾਂ। ਓਪਨਿੰਗ ਸਟਾਕ ਲੈ ਲਿਆ, ਉਹਦੇ ਵਿੱਚ ਪਰਚੇਜ਼ ਲੈ ਲਈ, ਅਗਰ ਕੋਈ ਰਿਟਰਨ ਹੋਈ ਹੈ ਪਰਚੇਜ਼ ਤਾਂ ਉਹ ਲੈਸ ਕਰਤੀ, ਤੇ ਉਦੋਂ ਬਾਅਦ ਬਸ ਆਪਾਂ ਨੇ ਸਿੱਧੇ ਖਰਚੇ ਲੈਸ ਕਰਤੇ ਕਿ ਸੇਲ ਕਿੰਨੀ ਹੋਗੀ, ਸੇਲ ਲੈਸ ਕਰਕੇ ਆਪਣੇ ਕੋਲ ਆ ਗਿਆ ਕਲੋਜ਼ਿੰਗ ਸਟਾਕ, ਕਲੋਜ਼ਿੰਗ ਸਟਾਕ ਵੀ ਐਂਡ ਤੇ ਕਿੰਨਾ ਬਚਿਆ। ਸੋ ਇਹ ਸਾਰਾ ਕੁਝ ਕਰ ਕਰਾ ਕੇ ਬੇਟਾ ਜਿਹੜੀ ਸਾਡੇ ਕੋਲ ਚੀਜ਼ ਆਈ ਹੈ ਉਹਨੂੰ ਆਪਾਂ ਕੀ ਕਹਿੰਦੇ ਆ, ਉਹਨੂੰ ਫਿਰ ਆਪਾਂ ਇੱਥੇ ਨੋਟ ਕਰ ਦਾਂਗੇ, ਠੀਕ ਹੈ, ਠੀਕ ਹੈ ਜੀ। ਤਾਂ ਇੱਥੇ ਆ ਗਿਆ ਆਪਣੇ ਕੋਲ ਕਲੋਜ਼ਿੰਗ ਸਟਾਕ 4,500 ਦਾ, ਠੀਕ ਹੈ ਜੀ। ਕ੍ਰੈਡਿਟ ਸਾਈਡ ਦੇ ਵਿੱਚੋਂ ਜਦੋਂ ਆਪਾਂ ਡੈਬਿਟ ਸਾਈਡ ਨੂੰ ਲੈਸ ਕੀਤਾ, ਸਾਡੇ ਕੋਲ ਗ੍ਰੋਸ ਪ੍ਰੋਫਿਟ ਆ ਗਿਆ, ਜਿਹਨੂੰ ਆਪਾਂ ਕੀ ਕਹਿੰਦੇ ਹੁੰਦੇ ਹਾਂ ਕਿ ਮੋਟਾ ਮੋਟਾ ਜਿਹਾ ਹਿਸਾਬ ਦੱਸ ਦਿਓ ਕਿੰਨਾ ਕੁ ਪੈਸੇ ਬਚ ਗਏ, ਹੈ ਨਾ। ਉਸ ਤਰੀਕੇ ਨਾਲ ਜੀਪੀ ਹੈ ਜਿਹੜਾ ਗ੍ਰੋਸ ਪ੍ਰੋਫਿਟ ਹੈ ਉਹ ਕੀ ਹੈ, ਵਿੱਚ ਸਾਡੇ ਕੋਲ ਇੱਕ ਐਂਡ ਰਿਜ਼ਲਟ ਹੋ ਗਿਆ ਮੇਨ ਮੇਨ ਆਈਟਮਸ ਨੂੰ ਜਦੋਂ ਆਪਾਂ ਕਰਕੇ ਦੇਖਿਆ, ਠੀਕ ਹੈ। ਡਾਇਰੈਕਟ ਐਕਸਪੈਂਸਿਸ ਲੈਸ ਕਰਤੇ ਕਿਹਦੇ ਵਿੱਚੋਂ, ਸੇਲ ਦੇ ਵਿੱਚੋਂ, ਗਾਟ ਇਟ। ਨੈਕਸਟ ਸੈਲਰੀਜ਼, ਹਾਂਜੀ ਸੈਲਰੀਜ਼ ਕੀ ਨੇ ਬੇਟਾ, ਇਨਡਾਇਰੈਕਟ ਐਕਸਪੈਂਸਿਸ ਆ ਗਏ ਹੁਣ ਸਾਰੇ ਆਪਣੇ ਕੋਲੇ, ਰੈਂਟ ਆ ਗਿਆ, ਐਡਵਰਟੀਜ਼ਮੈਂਟ, ਕਮਿਸ਼ਨ, ਡਿਸਕਾਊਂਟ ਅਲਾਊਡ, ਬੈਡ ਡੈਟਸ, ਸੇਲਸ ਐਂਡ ਰਿਪੇਅਰ, ਦੀਜ ਆਰ ਆਲ ਕਾਲਡ ਇਨਡਾਇਰੈਕਟ ਐਕਸਪੈਂਸਿਸ। ਸੋ ਜਦੋਂ ਵੀ ਆਪਾਂ ਨੂੰ ਗ੍ਰੋਸ ਪ੍ਰੋਫਿਟ ਹੋਇਆ ਬੇਟਾ, ਇੱਥੇ ਆਪਣੇ ਕੋਲ ਕੈਰੀ ਡਾਊਨ ਹੈ, ਯਾਨੀ ਕਿ ਸਾਲ ਦੇ ਐਂਡ ਤੇ ਸਾਨੂੰ ਜਿਹੜਾ ਗ੍ਰੋਸ ਪ੍ਰੋਫਿਟ ਹੋਇਆ ਉਹ ਕੈਰੀ ਡਾਊਨ ਹੈ। ਅਗਲੇ ਅਗਲੇ ਉਹਦੇ ਵਿੱਚ ਜਦੋਂ ਆਪਾਂ ਪ੍ਰੋਫਿਟ ਐਂਡ ਲੋਸ ਅਕਾਊਂਟ ਬਣਾਉਣਾ ਇਸੇ ਤੋਂ, ਤਾਂ ਉੱਥੇ ਸਾਡੇ ਕੋਲ ਇਹ ਬਰੋਡ ਡਾਊਨ ਦਾ ਕੰਮ ਕਰੇਗਾ, ਇਹ ਚੀਜ਼ ਦਾ ਧਿਆਨ ਰੱਖਣਾ ਹੈ ਖਾਸ ਕਰਕੇ, ਠੀਕ ਹੈ ਬੇਟਾ। ਹੁਣ ਗ੍ਰੋਸ ਪ੍ਰੋਫਿਟ ਆਪਾਂ ਕ੍ਰੈਡਿਟ ਸਾਈਡ ਲੈ ਲਿਆ, ਡੈਬਿਟ ਸਾਈਡ ਸਾਰੇ ਐਕਸਪੈਂਸਿਸ ਨੇ। ਜਦੋਂ ਗ੍ਰੋਸ ਪ੍ਰੋਫਿਟ ਦੇ ਵਿੱਚੋਂ ਆਪਾਂ ਬਾਕੀ ਸਾਰੇ ਐਕਸਪੈਂਸਿਸ ਲੈਸ ਕਰਤੇ, ਉਦੋਂ ਬਾਅਦ 'ਚ ਜਿਹੜੇ ਹੋਏ ਸੀਗੇ ਸੇਲ ਕਰਨ ਤੋਂ ਬਾਅਦ ਵੀ, ਤਾਂ ਉਹ ਸਾਰਿਆਂ ਤੋਂ ਆਪਾਂ ਨੂੰ ਕੀ ਨਿਕਲ ਕੇ ਆਊਗਾ ਬੱਚੇ, ਉੱਥੋਂ ਸਾਡੇ ਕੋਲ ਆਊਗਾ ਨੈਟ ਪ੍ਰੋਫਿਟ। ਗੋਟ ਇਟ। ਸੋ ਇਹ ਹੈਗਾ ਸਾਡੇ ਕੋਲ ਨੈਟ ਪ੍ਰੋਫਿਟ, ਠੀਕ ਹੈ ਬੇਟਾ। ਕਲੀਅਰ ਹੋ ਗਿਆ ਇੰਨਾ ਕੁ ਸਭ ਨੂੰ, ਪਲੀਜ਼ ਥੰਬਸ ਅਪ ਕਰ ਦਿਓ ਜਿਹਨੂੰ ਜਿਹਨੂੰ ਕਲੀਅਰ ਹੋ ਗਿਆ। ओके जितेश लखविंदर रिधिमा, ओके बेटा ठीक है, थैंक्स फॉर योर रिस्पोंस। रिस्पोंस करते रहा करो, फिर पता लग जाता होंगे, ठीक है। सो बेटा ये सीगा, सो सारे क्वेश्चन ये जड़े इदा ही होंगे, इन्हां दे विच कुछ भी नवा नहीं है। लैट मी शो यू वन थिंग, ठीक है जी। सो दीज आर ओके, सारे क्वेश्चंस ने जिहड़े बेटा ही इसी तरीके नाल अपने सॉल्व होणगे। हाँ जी, हुण इत्थे एक चीज़ आ रही है बेटा, ऑपरेटिंग प्रॉफिट बिल्कुल लास्ट ते, ठीक है। ऑपरेटिंग प्रॉफिट मीन्स ऑपरेटिंग प्रॉफिट इज इक्वल टू नेट प्रॉफिट प्लस नॉन ऑपरेटिंग एक्सपेंसिस माइनस ऑपरेटिंग एक्सपेंसिस। हुण नॉन ऑपरेटिंग एक्सपेंसिस किहड़े होणगे अपने कोले, जिवें इंटरस्ट है ਕਿਸੇ ਵੀ ਚੀਜ਼ ਦਾ, ਮੰਨ ਲਓ ਇੰਟਰਸਟ ਕਿੱਥੋਂ ਵੀ ਲਿਆ ਹੋਣਾ ਜਾਂ ਇੰਟਰਸਟ ਪੇ ਕੀਤਾ, ਲੋਨ 'ਤੇ ਇੰਟਰਸਟ ਹੋ ਗਿਆ ਨਾ, ਇਹ ਤਾਂ ਇੱਕ ਨੋਨ ਆਪਰੇਟਿੰਗ ਖਰਚਾ ਹੋ ਗਿਆ, ਲੋਨ ਲਿਆ ਹੋਣਾ, ਅਤੇ ਨੋਨ ਆਪਰੇਟਿੰਗ ਇਨਕਮ, ਠੀਕ ਹੈ। ਨੋਨ ਆਪਰੇਟਿੰਗ ਇਨਕਮ ਜਿਹੜੀ ਕਿਸੇ ਹੋਰ ਤਰੀਕੇ ਨਾਲ ਇਨਕਮ ਜੋ ਆਪਾਂ ਨੂੰ ਪ੍ਰਾਪਤ ਹੋਗੀ, ਡੇਲੀ ਦੇ ਬਿਜ਼ਨਸ ਦੇ ਕੰਮ ਤੋਂ ਨਾ ਹੋਈ ਹੋਵੇ, ਠੀਕ ਹੈ ਬੇਟਾ। ਸੋ ਇਹਦੇ ਵਿੱਚ ਉਹ ਚੀਜ਼ਾਂ ਆਪਾਂ ਇਨਕਲੂਡ ਕਰਦੇ ਹਾਂ। ਸੋ ਇਹ ਸਾਰਾ ਟੋਪਿਕ ਬੇਟਾ ਇਸੇ ਤਰੀਕੇ ਨਾਲ ਹੈ, ਮੈਂ ਦੇਖਦੀ ਹਾਂ। ਹਾਂਜੀ, ਹੁਣ ਸਾਰੇ ਆਪਣੇ ਕੋਲ ਆਉਂਦੇ ਆ ਸਭ ਤੋਂ ਮੇਨ ਚੀਜ਼, ਦਿਸ ਇਜ਼ ਅਵਰ ਬੈਲੈਂਸ ਸ਼ੀਟ, ਠੀਕ ਹੈ। ਇਹ ਜਿਹੜੀ ਬੈਲੈਂਸ ਸ਼ੀਟ ਹੈ ਬੇਟਾ, ਇਹ ਵਰਟੀਕਲ ਬੈਲੈਂਸ ਸ਼ੀਟ ਹੈ, ਸੋਰੀ ਹੋਰੀਜੈਂਟਲ ਬੈਲੈਂਸ ਸ਼ੀਟ ਹੈ। ਪ੍ਰਿਪੇਅਰਿੰਗ ਬੈਲੈਂਸ ਸ਼ੀਟ, ਆਲ ਅਕਾਊਂਟ ਠੀਕ ਹੈ ਜੀ,
ऑल द अकाउंट्स ऑफ एसेट लाइबिलिटी एंड कैपिटल आर शोन इन द बैलेंस शीट अकाउंट्स ऑफ कैपिटल एंड लाइबिलिटी आर शोन ऑन द लेफ्ट साइड ठीक है जी लाइबिलिटी साइड ते जो दो पार्ट होंगे बेटा बैलेंस शीट के एक लाइबिलिटी एक एसेट लाइबिलिटी होंगे ने लोंग टर्म के खर्चे अपने बिजनेस तुम दसा सी ना भी दो तरह के खर्चे तो इनकम होंगे ने एक तो वह जड़िया लोंग टर्म होंगे ने एक शॉर्ट टर्म ठीक है लाइबिलिटी और एक डे टू डे एक्सपेंसिस होंगे ने सो जो डे टू डे चीज़ा होंगे उन्होंने आप प्रॉफिट एंड लॉस अकाउंट शो करते हैं जिहड़ियां लोंग टर्म नाल रिलेट कर दी ने चीज़ा बेटा उन्होंने आप बैलेंस शीट नोट करांगे ठीक है सो फर्स्ट ऑफ ऑल वी आर ऑन द लाइबिलिटी साइड ऑन द लैफ्ट ऑफ द फॉरमैट वी विल राइट लाइबिलिटीज ओके वट इज़ लाइबिलिटी लाइबिलिटी बिजनेस के लिए की चीज़ा लाइबिलिटी हो जाए ने जो आप एक चीज़ बदली सी कि जो बिजनेस है वो सैपरेट लीगल एंटिटी है ठीक है अपने मालिक के नाल तो मालिक ने जो पैसा लाया तो बिजनेस उन्हों की मन के चलता एक लाइबिलिटी तो इस करके कैपिटल आप लाइबिलिटी साइड शो करा एड प्रॉफिट जिन्ना भी कोई नैट प्रॉफिट होया उन्हों एड कर देंगे ये हाँ जी लोंग टर्म लोन इतने रिकॉर्ड करा शॉर्ट टर्म लोनस इतने रिकॉर्ड करा कोई क्रेडिटर ने जिन्हों ने जिन्हों आप पेमेंट करनी है ठीक है उधार लिया हुआ जिन्हों तो समान बिजनेस ने वह भी की होंगे इतने नोट हो गए बिल्स पेबल जो बिलों की पेमेंट करनी है ठीक है बैंक ओवरड्राफ्ट जोड़े बैंक के ओवरड्राफ्ट ने ठीक है बेटा वो सारे इतने रिकॉर्ड हो गए जो भी लाइबिलिटीज़ ने चाहे वह लोंग टर्म ने चाहे शॉर्ट टर्म ने सारिया चीज़ा आप इतने शो करा नैक्सट दूसरी साइड आ गई बेटा अपने को एसेट्स वट आर एसेट्स एसेट्स आर द लोंग टर्म ऑइंग्स ऑफ द बिजनेस देखो जी हम कहने राइट हैंड साइड पर आप एसेट्स नोट करा देयर इज नो प्रिस्क्राइब्ड फॉर्म ऑफ बैलेंस शीट फॉर प्रोपराइटरी एंड पार्टनरशिप फॉर्म हूँ इन अंडरलाइन कर लियो बेटा अपनी बुक से भी सारे बच्चे कि प्रोपराइटरी पार्टनरशिप फॉर्म के अपने कोई पार्टिकुलर आपको बैलेंस शीट नहीं दी उन्होंने भी जिम्मे की मर्जी तुम बना सकते हो However, Schedule 3, Part 1 of the Companies Act 2013 prescribed the format and the order in which the assets and liabilities of company should be shown. एक प्रिस्क्राइब की हुई है कंपनी ने कंपनियां नूं कि तुसी इहदे अकॉर्डिंग बना सकते हो ठीक है ये जड़ी है बेटा आप असर साइड पर सब तो पहला फर्नीचर पावे जो भी चीज़ा बिजनेस दे विच लोंग टर्म नाल रिलेट कर दी ने फर्स्टली फर्नीचर कैश बैंक गुडविल सन्डरी डेटर्स लैंड एंड बिल्डिंग क्लोजिंग स्टॉक ठीक है बेटा क्लोजिंग स्टॉक देखो एसेट होंगी अपने सो ये सारिया मेन आइटम्स ने इन्हें ही अपने जोड़े सारे सामने वो अगे हो गए आप जो ट्रायल बैलेंस बनाया से ना वो देखा से तुम डेबिट साइड सारिया एसेट्स पाने क्रेडिट साइड सारिया लाइबिलिटीज पाने अगे जाके फिर वो चीज़ा बैलेंस शीट के शो करते होंगे ठीक है जी हाँ जी सो बैलेंस शीट के कड़िया चीज़ा आदि बैलेंस शीट के आदि सब तो पहला अपने को करंट एसेट कि करंट एसेट आर दोज विच ईदर इन द फॉर्म ऑफ कैश और टू बी कन्वर्ट जिन्ना जिहड़ियां ज्यादा कैश के रूप च होंदियां ने जां फिर इन फ्यूचर आपां कैश के कन्वर्ट कर सकते हैं ठीक है विद इन अ ईयर कैश इन द फॉर्म ऑफ कैश और अ कैन बी कन्वर्टड इन टू कैश या फिर कैश कन्वर्ट कर सकते हैं ठीक है द एग्जाम्पल ऑफ सच एसेट आर कैश इन हैंड हम आ सारी एग्जाम्पल्स ने बेटा करंट एसेट दियाँ बिल्स रिसीवेबल स्टॉक ऑफ रॉ मटीरियल सैमी फिनिश्ड गुड्स ठीक है फिनिश्ड गुड्स सन्डरी डेटर्स शॉर्ट टर्म इन्वेस्टमेंट से प्रीपेड एक्सपेंस ये सारी अपन करंट एसेट्स होंगे ने क्लियर है बेटा ओके नाउ दिस इज करंट लाइबिलिटी करंट लाइबिलिटी की होंगी बच्चे ओके करंट लाइबिलिटी व्हाट डू यू मीन बाय करंट लाइबिलिटी होंगी है बेटा The liability, those liability which are expected to be paid. जिहड़ियां आपां पे एक साल दे विच विच पूरियां देनियां होण वापस करनियां होण
ਉਹਨਾਂ ਨੂੰ ਕਰੰਟ ਲਾਇਬਿਲਿਟੀਜ਼ ਬੋਲਦੇ ਆ। ਇਹਦੇ ਵਿੱਚ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ? ਬੈਂਕ ਓਵਰਡਰਾਫਟ, ਠੀਕ ਹੈ, ਬੈਂਕ ਓਵਰਡਰਾਫਟ, ਬਿਲਸ ਪੇਬਲ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਸੰਡਰੀ ਕ੍ਰੈਡਿਟਰਸ, ਸ਼ਾਰਟ ਟਰਮ ਲੋਨਸ ਐਂਡ ਆਊਟਸਟੈਂਡਿੰਗ ਐਕਸਪੈਂਸਿਸ। ਇਹ ਸਾਰਾ ਕੁਝ ਜਿਹੜਾ ਹੈਗਾ ਕਰੰਟ ਲਾਇਬਿਲਿਟੀਜ਼ ਦਾ ਪਾਰਟ ਹੈ, ਠੀਕ ਹੈ ਬੱਚੇ। ਓਕੇ, ਨੈਕਸਟ ਇਜ਼ ਫਿਕਸ ਐਸੈਟ। ਫਿਕਸ ਐਸੈਟ ਆਰ ਦੋਜ਼ ਐਸੈਟਸ। ਹਾਂ, ਫਿਕਸ ਐਸੈਟ ਕਿਹੜੀ ਹੁੰਦੀ ਨੇ ਬੱਚੇ? ਫਿਕਸ ਐਸੈਟ ਉਹ ਹੁੰਦੀਆਂ ਨੇ ਜਿਹੜੀਆਂ ਆਪਾਂ ਪੜ੍ਹਿਆ ਵੀ ਹੋਇਆ ਲੋਂਗ ਟਰਮ ਦੇ ਲਈ ਬੇਸਿਸ 'ਤੇ ਹੁੰਦੀਆਂ ਨੇ ਬਿਜ਼ਨਸ ਦੇ ਵਿੱਚ, ਠੀਕ ਹੈ ਨਾ। ਲੋਂਗ ਟਰਮ ਦੇ ਲਈ ਬਿਜ਼ਨਸ ਦੇ ਵਿੱਚ ਰਹਿਣਗੀਆਂ ਜਿਹੜੀਆਂ, ਉਹਨੂੰ ਆਪਾਂ ਕੀ ਬੋਲਦੇ ਹਾਂ? ਫਿਕਸ ਐਸੈਟ। ਸੱਚ ਐਸੈਟਸ ਆਰ ਨੋਟ ਰਿਕੁਆਇਰਡ ਫੋਰ ਦਾ ਪਰਪਜ਼ ਆਫ ਰੀਸੇਲ। ਤੁਸੀਂ ਇਹਨਾਂ ਨੂੰ ਰੀਸੇਲ ਨਹੀਂ ਕਰਨਾ ਹੁੰਦਾ ਕਦੇ ਵੀ, ਠੀਕ ਹੈ। ਕਦੇ ਵੀ ਇਹਨਾਂ ਨੂੰ ਤੁਸੀਂ ਰੀਸੇਲ ਨਹੀਂ ਕਰੋਗੇ, ਠੀਕ ਹੈ। ਨੋਟ ਦਾ ਪਰਪਜ਼ ਆਫ, ਨੋਟ, ਇਹਨਾਂ ਨੂੰ ਕਦੇ ਵੀ ਰੀਸੇਲ ਨਹੀਂ ਕਰੋਗੇ, ਉਹ ਬਿਜ਼ਨਸ ਦੀਆਂ ਐਸੈਟ ਹੁੰਦੀਆਂ ਨੇ, ਫਿਕਸ ਐਸੈਟ, ਠੀਕ ਹੈ। ਲੈਂਡ ਹੋ ਗਈ ਬੱਚੇ, ਇਹਦੇ ਵਿੱਚ ਬਿਲਡਿੰਗ ਹੋ ਗਈ, ਪਲਾਂਟ ਮਸ਼ੀਨਰੀ ਹੋ ਗਿਆ, ਫਰਨੀਚਰ ਹੋ ਗਿਆ, ਫਿਕਸਚਰ ਹੋ ਗਿਆ, ਐਕਸੈਕਟਰਾ, ਸਾਰੇ ਚੀਜ਼ਾਂ ਹੁੰਦੀਆਂ ਨੇ ਫਿਕਸ ਐਸੈਟ ਦਾ ਪਾਰਟ। ਇੰਟੈਂਜੀਬਲ ਐਸੈਟ, ਇਹ ਵੀ ਬਿਜ਼ਨਸ ਦੀ ਐਸੈਟ ਹੁੰਦੀਆਂ ਨੇ, ਜਿਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ। ਇਨਵੈਸਟਮੈਂਟ ਵੀ ਬਿਜ਼ਨਸ ਦੀ ਐਸੈਟ ਹੁੰਦੀਆਂ ਨੇ, ਕਿਤੇ ਪੈਸਾ ਲਾਇਆ। ਲੋਂਗ ਟਰਮ ਲਾਇਬਿਲਿਟੀ, ਜਿਹੜੀਆਂ ਲੋਂਗ ਟਰਮ ਨਾਲ ਰਿਲੇਟਡ ਰੱਖਦੇ ਨੇ, ਜਾਂ ਫਿਰ ਆਫਟਰ 1 ਈਅਰ ਵੀ ਜਿਹੜੀਆਂ ਕੰਮ ਕਰਦੀਆਂ ਨੇ। ਅੱਗੇ ਕੈਪੀਟਲ ਆ ਗਈ ਬੱਚੇ। ਕੈਪੀਟਲ ਕੀ ਹੈ? ਕੈਪੀਟਲ ਇਜ਼ ਦਾ ਐਕਸੈਸ ਆਫ ਐਸੈਟ ਓਵਰ ਲਾਇਬਿਲਿਟੀ। ਜਦੋਂ ਐਸੈਟਸ, ਐਕਸੈਸ ਆਫ ਐਸੈਟ ਓਵਰ, ਜਦੋਂ ਸਾਡੇ ਕੋਲ ਐਸੈਟ ਜ਼ਿਆਦਾ ਹੋਣ ਲਾਇਬਿਲਿਟੀ ਤੋਂ, ਤਾਂ ਕੈਪੀਟਲ ਸਾਡੇ ਕੋਲ ਜ਼ਿਆਦਾ ਹੁੰਦੀ ਹੈ ਹਮੇਸ਼ਾ। ਅੱਗੇ ਆ ਕੇ ਬੇਟਾ ਡਰਾਇੰਗਸ। ਡਰਾਇੰਗਸ ਕੀ ਹੁੰਦੇ ਨੇ? ਦਾ ਅਮਾਊਂਟ ਵਿਦਡਰੋਨ ਬਾਈ ਪ੍ਰੋਪਰਾਈਟਰ ਇਸ ਟਰਮਸ ਐਜ ਅ ਡਰਾਇੰਗਸ। ਹੁਣ ਜਿਹੜੀ ਅਮਾਊਂਟ, ਦੇਖੋ ਮਾਲਕ ਹੈ ਜਿਹੜਾ, ਉਹ ਪੈਸਾ ਲਾਉਂਦਾ ਬਿਜ਼ਨਸ ਦੇ ਵਿੱਚ, ਕਈ ਵਾਰੀ ਉਹ ਕੀ ਕਰਦਾ, ਪੈਸੇ ਕਢਵਾ ਵੀ ਸਕਦਾ ਆਪਣੇ ਕਿਸੇ ਪਰਸਨਲ ਯੂਜ ਲਈ, ਠੀਕ ਹੈ। ਸੋ ਜਿਹੜੇ ਪੈਸੇ ਉਹਨੇ ਕਢਵਾਏ ਨੇ, ਉਹਨੂੰ ਆਪਾਂ ਬੋਲਦੇ ਹੁੰਦੇ ਹਾਂ ਡਰਾਇੰਗਸ। ਓਕੇ ਬੇਟਾ, ਇੰਨਾ ਕਲੀਅਰ ਹੈ ਸਭ ਨੂੰ? ਥਮਸ ਅਪ ਕਰ ਦਿਓ ਜੇ ਸਮਝ ਆ ਗਿਆ। ਜਿਹਨੂੰ ਨਹੀਂ ਸਮਝ ਆਇਆ ਬੱਚੇ, ਉਹ ਤੁਸੀਂ ਹੈਂਡ ਰੇਜ਼ ਦੀ ਆਪਸ਼ਨ 'ਤੇ ਕਲਿੱਕ ਕਰ ਸਕਦੇ ਹੋ। ਓਕੇ ਬੇਟਾ, ਗੁੱਡ, ਠੀਕ ਹੈ। ਸੋ ਨੈਕਸਟ ਟੌਪਿਕ ਹੈਗਾ ਬੱਚੇ ਆਪਣੇ ਕੋਲ ਮਾਰਸ਼ੈਲਿੰਗ ਐਂਡ ਗਰੁੱਪਿੰਗ ਆਫ ਐਸੈਟਸ। ਹੁਣ ਇਹ ਕੀ ਹੁੰਦੀ ਹੈ? ਦੇਖੋ, ਬਹੁਤ ਇੰਪੋਰਟੈਂਟ ਕੰਸੈਪਟ ਹੈ ਵੀ ਮਾਰਸ਼ੈਲਿੰਗ ਕੀ ਹੁੰਦੀ ਹੈ। ਅ ਮੇਜਰ ਕੰਸਰਨ ਆਫ ਅਕਾਊਂਟਿੰਗ ਇਜ਼ ਅਬਾਊਟ ਪ੍ਰਪੇਅਰਿੰਗ ਐਂਡ ਪ੍ਰਜੈਂਟਿੰਗ ਦਾ ਫਾਈਨੈਂਸ਼ੀਅਲ ਸਟੇਟਮੈਂਟ। ਸਭ ਤੋਂ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਆਪਾਂ ਨੇ ਜਿਹੜੇ ਅਕਾਊਂਟਸ ਨੇ ਉਹਨਾਂ ਨੂੰ ਕਿਵੇਂ ਪ੍ਰਪੇਅਰ ਕਰਨਾ ਹੈ ਅਤੇ ਕਿਵੇਂ ਪ੍ਰੈਜੈਂਟ ਕਰਨਾ ਹੈ, ਠੀਕ ਹੈ। ਦਾ ਇਨਫੋਰਮੇਸ਼ਨ ਇਜ਼ ਸੋ ਪ੍ਰੋਵਾਈਡਿਡ ਸ਼ੁੱਡ ਬੀ ਡਿਸੀਜ਼ਨ ਯੂਜ਼ਫੁੱਲ ਫੋਰ ਦਾ ਯੂਜ਼ਰ। ਯੂਜ਼ਰ ਦੇ ਲਈ ਡਿਸੀਜ਼ਨ ਹੈ ਜਿਹੜਾ, ਉਹ ਯੂਜ਼ਫੁੱਲ ਹੋਣਾ ਚਾਹੀਦਾ। ਦੇਅਰ ਫੋਰ ਇਟ ਬਿਕਮ ਨੈਸੈਸਰੀ ਦੈਟ ਦਾ ਆਈਟਮਸ ਅਪੀਅਰਿੰਗ ਇਨ ਦਾ ਬੈਲੈਂਸ ਸ਼ੀਟ ਸ਼ੁੱਡ ਬੀ ਪ੍ਰੋਪਰਲੀ ਗਰੁੱਪਡ ਐਂਡ ਪ੍ਰੈਜੈਂਟ ਇਨ ਅ ਪਰਟੀਕੁਲਰ ਆਰਡਰ। ਇੱਕ ਪਰਟੀਕੁਲਰ ਆਰਡਰ ਦੇ ਵਿੱਚ ਸਾਰੀਆਂ ਚੀਜ਼ਾਂ ਨੇ ਤੁਸੀਂ ਨੇ ਕੀ ਕਰਨੀਆਂ ਨੇ, ਉਹ ਸ਼ੋਅ ਕਰਨੀਆਂ ਨੇ। ਉਸ ਤੋਂ ਬਾਅਦ ਹੈਗਾ ਮਾਰਸ਼ੈਲਿੰਗ ਆਫ ਐਸੈਟਸ ਐਂਡ ਲਾਇਬਿਲਿਟੀਜ਼। ਇਨ੍ਹਾਂ ਬੈਲੈਂਸ ਸ਼ੀਟ ਦਾ ਐਸੈਟ ਐਂਡ ਲਾਇਬਿਲਿਟੀ ਆਰ ਅਰੇਂਜਡ ਈਦਰ ਇਨ ਆਰਡਰ ਆਫ ਲਿਕੁਇਡਿਟੀ ਔਰ ਪਰਫੋਰਮੈਂਸ। ਜਾਂ ਤਾਂ ਤੁਸੀਂ ਲਿਕੁਇਡਿਟੀ ਦੇ ਬੇਸ 'ਤੇ ਲਿਖੋਗੇ ਉਹਨਾਂ ਨੂੰ, ਜਾਂ ਪਰਫੋਰਮੈਂਸ। ਇਹ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਡਿਟੇਲ 'ਚ ਕਰਾਂਗੇ। ਅਰੇਂਜਮੈਂਟ ਆਫ ਐਸੈਟਸ ਐਂਡ ਲਾਇਬਿਲਿਟੀਜ਼ ਇਨ ਪਰਟੀਕੁਲਰ ਆਰਡਰ ਇਜ਼ ਨੋਨ ਐਜ਼ ਮਾਰਸ਼ੈਲਿੰਗ। ਜਦੋਂ ਪਰਟੀਕੁਲਰ ਆਰਡਰ 'ਚ ਲੈ ਕੇ ਜਾ ਰਹੇ ਹਾਂ ਤਾਂ ਉਹਨੂੰ ਮਾਰਸ਼ੈਲਿੰਗ ਬੋਲਦੇ ਨੇ। ਪਰਫੋਰਮੈਂਸ ਕੀ ਹੁੰਦੀ ਹੈ ਰਾਜੇ? ਸੋਰੀ, ਪਰਮੀਨੈਂਸ। ਪਰਮੈਨੈਂਸ ਇਨ ਕੇਸ ਆਫ ਪਰਮੀਨੈਂਸ ਦਾ ਮੋਸਟ ਪਰਮਾਨੈਂਟ ਐਸੈਟ ਔਰ ਲਾਇਬਿਲਿਟੀ ਇਜ਼ ਪੁੱਟ ਔਨ ਦਾ ਟੋਪ ਆਫ ਦਾ ਬੈਲੈਂਸ ਸ਼ੀਟ। ਜਿਹੜੀ ਸਭ ਤੋਂ ਇੰਪੋਰਟੈਂਟ ਹੈ ਉਹਨੂੰ ਆਪਾਂ ਟੋਪ 'ਤੇ ਰੱਖਦੇ ਹਾਂ। ਗਰੁੱਪਿੰਗ ਆਫ ਐਸੈਟ ਆ ਗਿਆ ਬੱਚੇ ਅੱਗੇ। ਦਾ ਆਈਟਮਸ ਅਪੀਅਰ ਇਨ ਦਾ ਬੈਲੈਂਸ ਸ਼ੀਟ ਕੈਨ ਆਲਸੋ ਵੀ ਪ੍ਰੋਪਰਲੀ ਗਰੁੱਪਡ। ਇਹਨਾਂ ਨੂੰ ਪ੍ਰੋਪਰ ਤਰੀਕੇ ਆਪਾਂ ਗਰੁੱਪ ਕਰ ਸਕਦੇ ਹਾਂ। ਦਾ ਟਰਮ ਗਰੁੱਪਿੰਗ ਰੈਫ ਮੀਨਸ ਪੁਟਿੰਗ ਟੂਗੈਦਰ ਆਈਟਮਸ ਆਫ ਸਿਮਿਲਰ ਨੇਚਰ ਅੰਡਰ ਕੋਮਨ ਹੈਡਿੰਗ। ਹੁਣ ਗਰੁੱਪਿੰਗ ਕਿੱਦਾਂ ਕਿ ਇੱਕ ਆਪਾਂ ਨੇ ਕੋਮਨ ਹੈਡਿੰਗ ਲੈ ਲਿਆ ਅਤੇ ਉਹਦੇ ਅੰਡਰ ਸਾਰੀਆਂ ਚੀਜ਼ਾਂ ਕੀ ਕਰ ਰਹੇ ਹਾਂ ਆਪਾਂ ਐਡ ਕਰਦੇ ਜਾ ਰਹੇ ਹਾਂ, ਇਹ ਹੋ ਜਾਂਦੀ ਹੈ ਗਰੁੱਪਿੰਗ ਆਫ ਐਸੈਟਸ।
ਸੋ ਬੇਟਾ ਇਹ ਟੌਪਿਕ ਮੇਰੇ ਖਿਆਲ 'ਚ ਅੱਜ ਦਾ ਦਿਨ ਹੀ ਹੈ ਆਪਣਾ ਤੇ ਸੋ ਇੱਕ ਮੈਂ ਕੰਪਲੀਟ ਕੁਐਸਚਨ ਕੋਸ਼ਿਸ਼ ਕਰਦੀ ਹਾਂ ਤੁਹਾਨੂੰ ਕਰਾ ਸਕਾਂ। ਦੇਖੋ ਆਪਣੇ ਕੋਲ ਕੰਪਲੀਟ ਕੁਐਸਚਨ ਹੈ ਤਾਂ ਇਹ ਬਾਕੀ ਜਿਹੜੇ ਕੁਐਸਚਨ ਨੇ ਬੱਚੇ ਤੁਸੀਂ ਆਪਣੀ ਫੇਅਰ ਨੋਟਬੁੱਕ 'ਤੇ ਕਰ ਲਓਗੇ NCERT ਬੁੱਕ ਤੋਂ। ਓਪਨਿੰਗ ਸਟਾਕ ਹੈ ਬੱਚੇ, ਓਪਨਿੰਗ ਸਟਾਕ ਆਪਣੇ ਕੋਲ ਆ ਗਿਆ। ਉਦੋਂ ਬਾਅਦ ਪਰਚੇਜ਼ ਲੈਣੀ ਹੈ ਆਪਾਂ ਨੇ, ਬਿਲਕੁਲ ਟ੍ਰੇਡਿੰਗ ਪ੍ਰੋਫਿਟ ਐਂਡ ਲੋਸ ਅਕਾਊਂਟ ਬਣਾ ਰਹੇ ਹਾਂ ਅਤੇ ਉਹਦੇ ਵਿੱਚ ਆਪਾਂ ਬੈਲੈਂਸ ਸ਼ੀਟ ਵੀ ਬਣਾਵਾਂਗੇ। ਹੁਣ ਉਹ ਕੁਐਸਚਨ ਲਏ ਆਪਾਂ ਨੇ, ਠੀਕ ਹੈ। ਫੈਕਟਰੀ ਰੈਂਟ ਆ ਗਿਆ, ਫੈਕਟਰੀ ਰੈਂਟ ਆ ਗਿਆ, ਕਸਟਮ ਡਿਊਟੀ ਆ ਗਈ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਨੇਗੀਆਂ, ਇਹ ਸਾਰੀਆਂ ਟ੍ਰੇਡਿੰਗ ਅਕਾਊਂਟ ਦਾ ਪਾਰਟ ਆ ਗਿਆ। ਬੇਜਿਸ ਐਂਡ ਸੈਲਰੀ, ਦੇਖੋ ਇੱਕ ਚੀਜ਼ ਧਿਆਨ ਰੱਖਣੀ ਹੈ, ਜੇ ਤਾਂ ਬੇਜਿਸ ਐਂਡ ਸੈਲਰੀਜ਼ ਲਿਖਿਆ ਹੋਇਆ ਤਾਂ ਟ੍ਰੇਡਿੰਗ 'ਚ ਪਊਗਾ, ਜੇ ਸੈਲਰੀਜ਼ ਐਂਡ ਬੇਜਿਸ ਲਿਖਿਆ ਹੋਇਆ ਫਿਰ ਕੀ ਚੀਜ਼ ਆਊਗਾ, ਪ੍ਰੋਫਿਟ ਐਂਡ ਲੋਸ। ਇਹ ਚੀਜ਼ ਦਾ ਡਿਫਰੈਂਸ ਹੈ ਜਿਹੜਾ ਧਿਆਨ 'ਚ ਰੱਖਣਾ, ਨਹੀਂ ਤਾਂ ਤੁਹਾਡਾ ਕੁਐਸਚਨ ਗਲਤ ਹੋ ਜੂ। ਪ੍ਰੋਡਕਸ਼ਨ ਐਕਸਪੈਂਸਿਸ, ਇਹ ਵੀ ਡੈਬਿਟ ਆਊਗਾ, ਅਤੇ ਕੈਰੀਜ, ਇਹ ਸਾਰੇ ਡਾਇਰੈਕਟ ਐਕਸਪੈਂਸਿਸ ਨੇ ਹੁਣ, ਠੀਕ ਹੈ। ਇਹ ਸਾਰੇ ਕੀ ਨੇ, ਡਾਇਰੈਕਟ ਐਕਸਪੈਂਸਿਸ। ਹੁਣ ਆਪਾਂ ਗੇਨ ਵਾਲੀ, ਪ੍ਰੋਫਿਟ ਵਾਲੀ ਸਾਈਡ ਚੈੱਕ ਕਰਦੇ ਹਾਂ। ਸੇਲ ਕਿੰਨੇ ਦੀਆਂ ਨੇ, ਉਹਦੇ ਵਿੱਚ ਜੇ ਕੁਛ ਰਿਟਰਨ ਹੋ ਕੀਤਾ ਹੋਇਆ ਉਹ ਲੈਸ ਕਰ ਦੋਗੇ, ਠੀਕ ਹੈ। ਰਿਟਰਨ ਵਾਲਾ ਲੱਭਣਾ ਹੈ, ਇੱਦਾਂ ਦੇ ਵਿੱਚ ਅਲੱਗ ਦੇ ਰੱਖਿਆ ਹੁੰਦਾ ਕਾਫੀ ਦੂਰ, ਤਾਂ ਉਹ ਚੈੱਕ ਕਰਕੇ ਫਿਰ ਹੀ ਕੁਐਸਚਨ ਸੋਲਵ ਕਰਨਾ। ਉਸ ਤੋਂ ਬਾਅਦ ਕਲੋਜਿੰਗ ਸਟਾਕ, ਇਹ ਜਦੋਂ ਆਪਾਂ ਕੀਤਾ, ਠੀਕ ਹੈ, ਸਾਡੇ ਕੋਲ 98,690 rupees ਦੀ ਜਿਹੜਾ ਗਰੋਸ ਪ੍ਰੋਫਿਟ ਆ ਉਹ ਆ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ ਟ੍ਰੇਡਿੰਗ ਅਕਾਊਂਟ ਬਣਾਉਣਾ ਆਪਾਂ ਨੇ, ਜਿਹਦੇ ਵਿੱਚ ਆਪਣੇ ਕੋਲ ਡਿਸਕਾਊਂਟ ਆ ਗਿਆ। ਜੇ ਡੈਬਿਟ ਲਿਖਿਆ ਤਾਂ ਉਹ ਚੀਜ਼ ਡੈਬਿਟ ਸਾਈਡ ਹੀ ਪੈਣੀ ਆ। ਬੈਡ ਡੈਟਸ, ਐਡਮਿਨਿਸਟ੍ਰੇਟਿਵ ਐਕਸਪੈਂਸਿਸ, ਚੈਰਿਟੀ, ਡੈਪਰੀਸੀਏਸ਼ਨ, ਬੈਂਕ ਚਾਰਜਸ, ਐਸਟੈਬਲਿਸ਼ਮੈਂਟ ਐਕਸਪੈਂਸਿਸ, ਇੰਟਰਸਟ ਔਨ ਲੋਨ, ਠੀਕ ਹੈ ਜੀ। ਸੋ ਇਹ ਸਾਰੀ ਡੈਬਿਟ ਸਾਈਡ ਦੇ ਆਪਣੇ ਇਨਡਾਇਰੈਕਟ ਐਕਸਪੈਂਸਿਸ ਨੇ। ਹੁਣ ਇੱਥੋਂ ਆਪਣਾ ਪ੍ਰੋਫਿਟ ਐਂਡ ਲੋਸ ਅਕਾਊਂਟ ਸ਼ੁਰੂ ਹੋ ਜਾਂਦਾ ਹੁੰਦਾ, ਠੀਕ ਹੈ ਨਾ। ਤੇ ਅੱਗੇ ਹੈਗੇ ਨੇ ਵਿੱਚ ਕਮਿਸ਼ਨ, ਬੈਡ ਡੈਟਸ ਰਿਸੀਵਡ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਸਾਰੀਆਂ ਕੀ ਹੁੰਦੀਆਂ, ਇਹ ਇਨਕਮ ਹੋ ਗਈਆਂ। ਅਪ੍ਰੈਂਟਾਈਸ਼ਿਪ ਪ੍ਰੀਮੀਅਮ, ਸੋ ਇਹ ਵੀ ਸਾਰੀਆਂ ਆਪਣੀਆਂ ਇਨਕਮ ਸਾਈਡ ਆਉਣਗੀਆਂ, ਠੀਕ ਹੈ ਜੀ। ਇਹਦੇ 'ਚ ਹੁਣ ਆਪਾਂ ਜਿਹੜਾ ਗਰੋਸ ਪ੍ਰੋਫਿਟ ਲਾਸਟ ਈਅਰ ਹੋਇਆ ਸੀ ਉਹਨੂੰ ਆਪਾਂ ਕੀ ਕੀਤਾ, ਇੱਥੇ ਬਾਈ ਬੈਲੈਂਸ ਬਰੋਡ ਡਾਊਨ ਕਰਤਾ, ਅਤੇ ਇਹਦੇ ਵਿੱਚ ਸਾਰੇ ਕ੍ਰੈਡਿਟ ਸਾਈਡ ਸਾਰੀ ਐਡ ਕਰ ਲਈ ਅਤੇ ਉਹਨੂੰ ਉਹਦੇ ਵਿੱਚੋਂ ਡੈਬਿਟ ਸਾਈਡ ਲੈਸ ਕਰਤੀ। ਤਾਂ ਸਾਡੇ ਕੋਲ ਐਂਡ 'ਤੇ ਕੀ ਆ ਗਿਆ, ਦੇਖੋ ਸਾਡੇ ਕੋਲ ਆ ਗਿਆ ਜੀ 76,860 rupees ਦਾ ਨੈੱਟ ਪ੍ਰੋਫਿਟ ਆ ਗਿਆ, ਠੀਕ ਹੈ। ਸੋ ਜਦੋਂ ਨੈੱਟ ਪ੍ਰੋਫਿਟ ਆ ਗਿਆ ਤਾਂ ਹੁਣ ਆਪਾਂ ਬੈਲੈਂਸ ਸ਼ੀਟ ਬਣਾਉਣੀ ਹੈ, ਉੱਦਾਂ ਹੀ ਲਿਖਣਾ ਬੈਲੈਂਸ ਸ਼ੀਟ ਐਜ ਐਟ ਦਾ March 31, 2017। ਇੱਧਰ ਆਪਣੀਆਂ ਲਾਇਬਿਲਿਟੀਜ਼ ਆ ਗਈਆਂ, ਇੱਧਰ ਐਸਟ ਆ ਗਈਆਂ। ਪਹਿਲਾਂ ਆਪਾਂ ਐਸਟਸ ਨੂੰ ਲੈ ਲੈਂਦੇ ਹਾਂ, ਠੀਕ ਹੈ ਜੀ। ਕੈਸ਼ ਬੈਲੈਂਸ, ਇਹ ਵੀ ਗਿਵਨ ਹੋਊਗਾ ਕੁਐਸਚਨ 'ਚ, ਬੈਂਕ ਬੈਲੈਂਸ ਵੀ ਗਿਵਨ ਹੈ, ਡੈਟਸ ਵੀ ਗਿਵਨ ਨੇ, ਕਲੋਜ਼ਿੰਗ ਸਟਾਕ, ਲੀਜ਼ ਹੋਲਡ ਬਿਲਡਿੰਗ। ਹੁਣ ਜਦੋਂ ਬਿਲਡਿੰਗ ਦੀ ਗੱਲ ਆ ਗਈ ਤਾਂ ਇਹ ਕੀ ਹੋ ਗਈ, ਐਸਟ, ਠੀਕ ਹੈ। ਪੇ ਪਲਾਂਟ ਵੀ ਐਸਟ ਹੁੰਦਾ ਹੈ, ਪੇਟੈਂਟਸ ਵੀ, ਗੁੱਡਵਿਲ ਵੀ, ਟ੍ਰੇਡਮਾਰਕ, ਇਹ ਸਾਰੇ ਕੀ ਨੇ, ਇਹ ਤਿੰਨੇ ਲਾਸਟ ਵਾਲੇ ਆਪਣੀਆਂ ਇੰਟੈਲੀਜੀਬਲ ਐਸਟਸ ਨੇਗੀਆਂ, ਠੀਕ ਹੈ। ਐਸਰਸਾਈਜ਼ ਦਾ ਲਿਖ ਲਈਆਂ ਸਾਰੀਆਂ ਐਸਟਸ ਲਿਖ ਲਈਆਂ, ਇਹਨਾਂ ਦਾ ਟੋਟਲ ਕਰ ਲਓ, ਉਦੋਂ ਬਾਅਦ ਆਪਾਂ ਕਰਾਂਗੇ ਲਾਇਬਿਲਿਟੀ ਸਾਈਡ। ਬੇਟਾ ਇੱਥੇ ਡੈਬਿਟ ਕ੍ਰੈਡਿਟ ਕੁਛ ਨਹੀਂ ਹੁੰਦਾ ਹੁੰਦਾ ਇਹਦੇ ਵਿੱਚ, ਠੀਕ ਹੈ, ਬੈਲੈਂਸ ਸ਼ੀਟ 'ਚ। ਤੇ ਇਹਦੇ ਵਿੱਚ ਇੱਕ ਐਸਟ ਤੇ ਲਾਇਬਿਲਿਟੀ ਨੂੰ ਹੀ ਲੈ ਕੇ ਚੱਲਾਂਗੇ ਆਪਾਂ। ਤਾਂ ਸੇਲ ਕੁਲੈਕਟਡ, ਸੇਲ ਟੈਕਸ ਕੁਲੈਕਟਡ, ਹੁਣ ਜਿਹੜਾ ਸੇਲ ਟੈਕਸ ਕੁਲੈਕਟ ਕੀਤਾ ਇਹ ਲਾਇਬਿਲਿਟੀ ਹੈ, ਇਹ ਅੱਗੇ ਭੇਜਣਾ ਆਪਾਂ ਨੇ ਕਿਸੇ ਨੂੰ ਦੇਣਾ, ਇਸ ਕਰਕੇ ਇਹਨੂੰ ਲਾਇਬਿਲਿਟੀ ਸਾਈਡ ਸ਼ੋ ਕਰਾਂਗੇ। ਕ੍ਰੈਡਿਟਰਸ, ਜਿਹਨੂੰ ਪੈਸੇ ਦੇਣੇ ਨੇ ਬਿਜ਼ਨਸ ਨੇ, 12,000। ਲੋਨ ਆ ਗਿਆ, ਲੋਨ ਵੀ ਪੇਮੈਂਟ ਕਰਨੀ ਹੁੰਦੀ ਹੈ ਨਾ, ਉਹ ਵੀ ਲਾਇਬਿਲਿਟੀ ਹੁੰਦੀ ਹੈ। ਕੈਪੀਟਲ ਕਿੰਨੇ ਦੀ ਸੀਗੀ, ਕੈਪੀਟਲ ਉਹਦੇ ਵਿੱਚ ਕੀ ਐਡ ਕਰਤਾ ਆਪਾਂ ਨੇ, ਨੈਟ ਪ੍ਰੋਫਿਟ, ਠੀਕ ਹੈ ਜੀ। ਉਹਦੇ ਵਿੱਚੋਂ ਡਰਾਇੰਗਸ ਲੈਸ ਕਰਤੇ, ਜੇ ਕੋਈ ਡਰਾਇੰਗ ਹੈਗੇ ਨੇ ਤਾਂ ਉਹ ਲੈਸ ਹੋ ਜਾਣਗੇ। ਇਸ ਤਰੀਕੇ ਨਾਲ ਆਪਾਂ ਦੋਵੇਂ ਸਾਈਡਾਂ ਦਾ ਟੋਟਲ ਲਗਾਵਾਂਗੇ, ਦੋਵਾਂ ਸਾਈਡਾਂ ਦਾ ਟੋਟਲ ਲਗਾ ਕੇ ਜਿੰਨੀ ਸਾਡੇ ਕੋਲ ਅਮਾਊਂਟ ਆਊਗੀ ਉਹ ਕੀ ਹੈ, ਹਮੇਸ਼ਾ ਬਰਾਬਰ ਆਊਗੀ, ਲਾਇਬਿਲਿਟੀ ਸਾਈਡ ਐਸਟ ਦੇ ਬਰਾਬਰ ਆਏਗੀ, ਠੀਕ ਹੈ ਜੀ। ਜਿਵੇਂ ਆਪਾਂ ਇੱਕ ਇਕੁਏਸ਼ਨ ਨਹੀਂ ਸੀ ਬਣਾਈ, ਐਸਟ ਇਜ਼ ਇਕੁਅਲ ਟੂ ਕੈਪੀਟਲ ਪਲੱਸ ਲਾਇਬਿਲਿਟੀ। ਸੋ ਇਹ ਕੀ ਹੈ, ਹੁਣ ਆਹ ਸਾਰੀਆਂ ਐਸਟਸ ਨੇਗੀਆਂ ਇੱਧਰ ਵਾਲੀਆਂ, ਆਹ ਕੀ ਨੇ, ਲਾਇਬਿਲਿਟੀ ਅਤੇ ਕੈਪੀਟਲ, ਠੀਕ ਹੈ, ਦੋਵਾਂ ਦਾ ਜੋ, ਠੀਕ ਹੈ ਬੇਟਾ। ਸੋ ਚੈਪਟਰ ਇਜ਼ ਕੰਪਲੀਟਡ, ਐਵਰੀਥਿੰਗ ਇਜ਼ ਡਨ, ਹੈਜ਼ ਬੀਨ ਡਨ ਵੈਰੀ ਵੈਲ। ਸੋ ਨਾਓ ਆਸਕ ਮੀ ਇਫ ਯੂ ਯੂ ਹੈਵ ਐਨੀ ਕੁਐਰੀ ਅਬਾਊਟ ਯੂਅਰ ਟੋਪਿਕ, ਯੂ ਕੈਨ ਰੇਜ਼ ਯੂਅਰ ਹੈਂਡ, ਡੀਅਰ ਸਟੂਡੈਂਟਸ।
हाँ जी बेटा, किसी में कोई डाउट है? हाँ जी सिमरन, अनम्यूट करो बेटा, बोलो। मैम, ट्रेडिंग अकाउंट थोड़ा घट समझ आया सी, किद्दां सीगा? बेटा ट्रेडिंग अकाउंट है ना जिहड़ा, उहदे विच आपां ने सिर्फ डायरेक्ट एक्सपेंसेस लैणे ने अपनी फैक्टरी दे नाल रिलेटेड ही, सिर्फ डायरेक्ट एक्सपेंसेस ने। उच लिमिटेड जे ने 3-4 एक्सपेंसेस, फैक्टरी फ्यूल हो गया, कैरिज इनवर्ड हो गया, फैक्टरी एक्सपेंसेस हो गए, ये चीजें होंदियां ने मेन मेन, वो लैंदे हैं सिर्फ। बाकी जो भी एक्सपेंसेस ने वो सारे कितने जाते हैं प्रॉफिट एंड लॉस अकाउंट के विच। बेटा लास्ट टाइम मैं तुहानू किन्ने क्वेश्चन दिते सीगे करन लई? मैम, कल तुसी 10 दिते सी। नो हाँ जी, हो ही ने हो जा नहीं देखे ने कल? मैम, क्यों, सॉल्व नहीं हुए। की प्रॉब्लम आई है बेटा? मैम, समझ नहीं आया कि किधर। केड़ा क्वेश्चन नहीं समझ आया, मैं दिखाओ तुसी। चलो कोई गल नहीं, ज्यादा तुसी ये कर सकते हो कि मैनू पिक्चर सेंड कर दियो, ठीक है? भी ये क्वेश्चन नहीं समझ आया तो मैं कोशिश करूंगी उन्हों चेक करना। ते हाँ जी बेटा, होर किधे किधे किन्ने किन्ने क्वेश्चन हो गए सी? रिधिमा किन्ने क्वेश्चन हो गए बेटा? मैम 3-4 कितने सी, बाकी बाकी क्यों नहीं किते जी, कल संडे भी सीगा। मैम। हाँ जी मैम, ओदे विच अद्धे टॉपिक है जो सी जो थोने समझाई नहीं सी, ओ थोने आज समझाते। ओके चलो कोई गल नहीं फिर, ठीक है। हाँ जी जड़े मतलब जड़े आज करी ने आपा ने वो तुसी अगे कंप्लीट कर लो, ठीक है? हाँ जी जतेश, ओके मैम, जतेश किन्ने क्वेश्चन करिए बच्चे? 9 कर ले मैम। ओके वेल डन। सनम, हाँ जी मैम, कितने सही है? दो किन्ने हो गए? दिन कितने सी मैम, वो अपने उदन ट्रेडिंग वाला कितना सी, इस करके अद्धे टॉपिक अभी भी हैंगे नहीं सी। ओके चलो अज तुसी कंप्लीट कर लियो, ठीक है? अज मेरे हिसाब नाल जिन्ने भी हो सकते उन्होंने कंप्लीट कर लियो। जे फिर भी कोई प्रॉब्लम आती है तुसी मैनू व्हाट्सएप ते सेंड कर दियो क्वेश्चन, मैं देख लूंगी ते तुहानू करवा दूं जे कोई प्रॉब्लम आऊगी। हाँ जी अंबरजीत एंड लखविंदर, फर्स्ट 5 कीते सी मैम मैं। आंसर आ गया सी बच्चे सही? हाँ जी मैम, वो तो हो गए थे ओके सॉल्व। ओके नेक्स्ट आज कर लियो बेटा कंप्लीट, ठीक है? हाँ जी अंबरजीत, मैम 6 क्वेश्चन कर रहे थी। सही आ गए सी बच्चे 6? यस मैम। ओके नेक्स्ट आज कर लियो कंप्लीट, ठीक है? जिन्ने भी रह गए अज सारे कंप्लीट कर लियो, ते फेयर ओके नोट मैम। बुक ते कर लियो 5 to 7 8 क्वेश्चन, ठीक है? 8 क्वेश्चन फिर नोटबुक ते जरूर कर लियो, इहदे चों चैप्टर नंबर 9 दे पार्ट 2 बुक दा, ठीक है? इंपॉर्टेंट है इहदा जी, समझ आउणा चाहीदा। ते जे कल तक ही तुहाडा कंप्लीट हो जांदा अज शाम तक ते फिर आपां कल नूं नवां टॉपिक शुरू करांगे, मोस्ट इंपॉर्टेंट है ओह वी, ठीक है? ते ओहनूं कई दिन लग जाणगे अपने टॉपिक नूं, सो ओहदी क्लास बिल्कुल भी मिस ना करियो तुसीं। मैं तुहानूं स्पैशली कहूंगी भी ओह टॉपिक दी क्लास जे तुसीं मिस करती तुसीं बहुत मुश्किल च हो जाओगे प्लस 2 च जाके, ठीक है? सो कोऑपरेट करना है, थोड़े दिन दा टॉपिक रह गया, हुण अपना लास्ट टॉपिक है ये सारे बच्चे ने। ओके क्लास, थैंक यू फॉर अटेंडिंग द क्लास एंड सी यू इन नेक्स्ट क्लास।